श्रीकाल वेख रहे हो तुसी newsnumber.com। मैं गुरदीप गरेवाल एक बार फिर तुहाडी खिदमत दे विच हाजिर हाँ। दोस्तों जिदों तुसी सारे जानते हो कि असी समय समय से पंजाबी इंडस्ट्री दीआं माणमतियां हस्तियां नूं तुहाडे रूबरू करवाउंदे रहिंदे हां, ते अज जिस हस्ती नूं असी तुहाडे रूबरू कर रहे हां वह पंजाबी म्यूजिक इंडस्ट्री का एक ऐसा फनकार है जिसने हमेशा म्यारी गीतों नूं पहल दी है अते बहुत ही रूहदारी भरी आवाज़ है उन्हां दी। मेरी मुराद है गुरशब्द तो। गुरशब्द सत श्री अकाल, newsnumber.com ते तुहाडा स्वागत है। की हाल चाल? वधिया जी, बस अजकल बड़ी चढ़ाइयां होईयां होईयां ने, सोहणे सोहणे गीत तुसी गा रहे हो। बस गीत मिल जांदे आ ते गा दीदे आ, मतलब इहो आस रहिंदी है कि चंगा गीत मिल जाए ताकि आवाज़ दे के अपनी रूह नूं खुश कीता जावे। बस इहो विच लै। इस तों पहलां मैं तुहाडे गायकी दे सफर दी गल करां वी, कित्थों शुरुआत होई आ, किद्दां होई आ ना, एक सवाल जिहड़ा मेरे तुहाडे गीतां नूं सुण के ज़हन दे विच आउंदा है, तुहाडे गीत वार भगत सिंह दे नाल तुसीं शुरुआत कीती सी, दैन मिलणे दी रुत, गीतकारियां सत्ता बैरोवाल दे नाल तुसीं गाया, उस तों बाद कामयाबियां गीत तुसीं गाया है ना, एंड जट्टा जाग शिव कुमार बटालवी हुरां दा लिखा होया गीत तुसीं गाया, चन्नवे हरमनजीत राणी तत दे राइटर ने जिहड़े उन्हां दा लिखा होया तुसीं गीत गाया, तिन सरबन दे विच वी तुसीं उन्हां दा इक लिखा होया गीत राजिया गाया सी ना। सो तुहाडे गीतां नूं वेख के सुन के कह सकते हैं कि तुसीं तुहाडे गीत ने जे जां तुहाडी गायकी है जिहड़ी कमर्शलाइजेशन तों बड़ी दूर है, इहदे बारे की कहोगे? मैनूं लगदा कि अजकल असीं कमर्शियल कमर्शियल होर चक्कर च पै गए कि कमर्शियल जिहड़े डांगा वाले हथियार वाले गीत ही कमर्शियल होंदे आ। मैनूं लगदा कि कमर्शियल तो वह कमर्शियल आ जो टी वी ते चल रहा जां जिहनूं पंज लोग भी सुन रहे हो कमर्शियल। मेरा इहो रहिंदा कि हमेशा कुछ चंगा गाया जाए जिहदा साइकोलॉजिकली चंगा असर पवे, क्योंकि गीत साढ़े ते बहुत असर करते हैं, सो असर वह चंगा होना चाहिए। सो इस करके मैं सो सब कमर्शियल ही है, आप इस कुछ नहीं कह सकते। मैनू नहीं लगता, मैं कभी यह सोचा नहीं कि मैनू जो गीत चंगा लगता मैनू लगता कि हाँ मेरी रूह में उहदे नाल सुकून मिलता वा। सो मैं लगता कि रूह तो सारे की सेम ही आ, सो हर किसी की रूह में सुकून मिलेगा, सो मैं इस करके ये गीत गाता। पंजाबी इंडस्ट्री की गल करिए अजकल दे जिहड़े साडे फनकार ने गायक ने वो किसी भी गीत नूं हिट फ्लॉप का फंडा मानते हैं कि यूट्यूब उपर किन्ने व्यूज हो गए ने, किन्ने लोगों ने शेयर किया है ना, तुहाडे लई हिट फ्लॉप का की फंडा आ, मतलब तुसीं कित्थों जज करदे हो कि गाणा मेरा हिट रहा? वैसे तुसीं इस चक्कर विच नहीं हैगे, पर तुहाडी अपनी फिलोसफी की है इस चीज़ नूं लैके? गाणा हिट उदों ही हुंदा जी जदों तुहाडे गीत नूं लोकी चंगा रिस्पोंस देन। अजकल तो हर चीज़ में रिस्पोंस देंगे ने, क्योंकि सोशल मीडिया दे कारण, एक तो जियो दे कारण हर किसी ने जरूर देखना हुंदा खोल के कि की चल रहा, सो हर चीज़ में रिस्पोंस मिलता है, पर वेखना यह हुंदा कि उस चीज़ का लॉन्ग टर्म की असर हुंदा। जदों आपां कोई चीज़ करते तो जो लॉन्ग टर्म असर रहिंदा आ फिर ही वो चीज़ कामयाब हुंदी है। जे असीं बुल्ले शाह नूं चेते करते हैं तो बुल्ले शाह दे टाइम तो होर भी कई राइटर रहे होणगे, नहीं लभे धूड़ च गवाच गए, सो धूड़ च जो लभ गया गांह जाके उही चंगा आ। खालसा कॉलेज अमृतसर की गल करिए उस कॉलेज ने साडी इंडस्ट्री नूं बहुत फनकार दिते ने, एंड उन्हां दे विच तुसीं वी इक हो। उत्थे रहिंदे होए ही तुसीं एम ए म्यूजिक की पढ़ाई की, रणजीत बावा तुहाडे क्लासमेट रहे ने उस टाइम ते, है ना? सो डेफिनेटली म्यूजिक दे स्टूडेंट सीगे, तुसीं स्टेजां दे उपर गाउंदे होवोंगे, गायकी की शुरुआत तो उत्थे ही हो गई सीगी, बट किद्दां सोचिया कि प्रोफेशन यही लिया जावे? कदी जिंदगी पहले सोचा नहीं सी कि मतलब इहनूं कंटिन्यू तो करना सी, पर पता नहीं हुंदा सी कि यार गीत किदा करांगे जां इहनूं रिकॉर्ड किदा करीदा आ, ते हमेशा ये सोचते रहिंदा सी कि गाउणा तो सीखी जाने पर लोगों सामने किदा आना। फिर इदां हौली हौली मैं ते बाबा ही अक्सर जिवें इंडस्ट्री दे विच मिलदे रहिंदे हुंदे सी लोगों नूं, ते सोचदे हुंदे सी कि यार इहनूं मिल के शायद सानूं कुछ पता लगे कि किस तरह अगे वधना वा, किदा पौड़ियां हौली हौली चढ़नियां। जदों बावे ने पहला गीत किया तो मैं वो नाल सीगा, असी उस पीरियड असी रोज़ जिमें म्यूजिक डायरेक्टर नूं मिलना इदा, पर हौली हौली जिमें साडे मेरे अमरिंदर भाजी सीनियर ने खालसा कॉलेज तो वह भी आते होंगे कॉलेज, हमेशा साड़ी जिमें प्रैक्टिस होनी भंगड़े की प्रैक्टिस होनी, मैं भंगड़े नाल बोलियां पाँदा रहा, एंड साड़ी यूथ फैसटिवल की उन्हें हमेशा आना सानूं इनकरेज करन। जदों अमृतसर आना कारज भाजी ने वो तो हमेशा ही जिहड़े प्रोड्यूसर ने बंबू कार्ड दे जिन्नी फिल्मों ने तो उन्होंने आना। सो मैं जदों एम ए म्यूजिक की तो हाँ सीगा माइंड दे विच कि यार करना की आ हुण किद्दां आईए इंडस्ट्री दे विच। फिर मैं कुछ टाइम जॉब भी की, एम ए थिएटर विच भी एडमिशन ली चंडीगढ़ यूनिवर्सिटी दे विच, पर इदां फिर अमरिंदर भाई ने जदों मिलिया फिर भाई कहिंदे कि हाँ आपां करदे आ, क्योंकि एक टेस्ट सेम सी कि चंगा ही करना आ, मतलब चंगा माड़ा तो मैं मानता नहीं कुछ, क्योंकि अज्ज दे समें 'च जो भी हो रहा वो एक डॉक्यूमेंटेशन मानता वा,
कि एक डॉक्यूमेंटेशन है जो भी चल रहा है, एक डॉक्यूमेंटेशन है कि जो कल किसी ने रिसर्च करनी होगा कि 2000 तो 2017 तक किदा के गीत किदा के लोग सन, तो साढ़े गीतों तो हिसाब ला लूगा कि पंजाब किदा के लोग, तो चंगा माड़ा कुछ नहीं, पर मेरा इस लिए तो जानता मन से, तो इदा ही हौली हौली। बहुत वधिया तुसी शुरुआत की एमी विर्क दे नाल वार भगत सिंह दी गा के, तुसी इस इंडस्ट्री दे विच अपना पहला कदम रखिया सी ना, उस तो बाद तुहाडा एक बहुत ही मिठा जिहा गीत आउंदा मिलणे दी रुत। हाँ जी, मैं चाहुंदी हां पहला तो दो लाइनां तुसी साडे दर्शकां दे लई गा दिओ, ते उस गीत बारे भी जरूर गल्लां करांगे। गीत है जी, गल्लां मैं करना चाहुंदी बाहां विच भरना चाहुंदी, हां नैणां विच तरना चाहुंदी, सजना मैं करना चाहुंदी तेरे ते मान वे मिलने दी हुण रुत, सजना आवेगा कद जद साडी निकल गई जान वे मिलने दी हुण रुत, सजना। बहुत ही सहज ठहरा वाला गीत सी, एंड उदी वीडियो भी उसी तरह दी सी। अमरिंदर गिल ही क्यों, उन्हां दी केड़ियां अजिहियां क्वालिटियां ने गुर शब्द नूं चंगियां लगदियां ने, जां उन्हां नूं तुसी अपना आइडल मन के इस इंडस्ट्री दे विच अगे ग्रो करना चाहुंदे हो? मैनूं चंगियां चीज़ां ने कि इक ते पढ़ते लिखते ने सब तो वधिया चीज़ आ, एक सहजता होनी चाहिए बंदे च, सहजता भी बहुत आ, एक उन्होंने वेख के असी सीख्या बहुत कुछ आ, जिदा कभी भी किसी कॉन्ट्रोवर्सी नहीं आए, कभी भी कुछ नहीं उन्हें किसी बारे कहा, तो मैं लगता कि सहजता क्योंकि जो सा एक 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 लाइन आ म्यूजिक लाइन आज तुम्हें सहज नहीं है तो तुम गीत कि गाओगे तेजे अंदर रूप तू कि है ना, सो मैं लगता कि इस यो चीज़ा करके अमरिंदर भाजी तो बहुत कुछ सीखा वा, उन्होंने को भी सीखा कि किदा की सिलैक्शन होनी चाहिए आ, हूँ जिमें फिल्मा बनाते हैं ज कई बार नाल बैठी दा जो स्टेज कीतियाँ भाजी नाल, असी पिछे जी आस्ट्रेलिया न्यूजीलैंड टूर किया उस समय भी बहुत कुछ सीखा, जिमें असी पहले मैं गाँव भाजी फिर गाँवते थे फिर असं दोवें कट्ठे गाँवते थे, सो बहुत वधिया एक्सपीरियंस है, इदा ही हौली हौली सीखते जाने, होर भी बहुत सारे लोगों को सीखते हैं जिन्हें भी जो भी मिलता, मैं लगता कि सारी उम्र बंदा ट्रेन ही रहा, सो अजे भी ट्रेन ही तुरे जाने पे हौली हौली। बारिस बुले पीलू पात्र पाश अमृता पढ़नगियां वैरो वालिया गीत म्यारी ओही कलमा कढ़नगियां। गीतकारियां गीत की गल करदे आं, सत्ता बैरोवाल दा लिखा होया गीत उन्हां दे नाल तुसी जुगलबंदी दे विच इह गीत गाया, सो मैं कहूँगी कि काफ़ी ब्रेव एफर्ट सीगी तुहाडे वल्लों, इंडस्ट्री दे विच नवे सी हले उन्ने पैर नहीं जमे सीगे है ना, सो काफ़ी इस गीत तो बाद काफ़ी तुहाडे क्लैशिज भी होने वाले सी इंडस्ट्री दे नाल है ना, मैं तो नहीं पुछूंगी होए कि नहीं होए, बट वो एक की सोच सीगी कि तुसी ਜਿੱਦਾਂ ਇੱਕ ਠੰਡ ਠੰਡੇ ਹਵਾ ਦੇ ਬੁੱਲੇ ਵਰਗਾ ਗੀਤ ਤੁਸੀਂ ਇੰਡਸਟਰੀ ਨੂੰ ਦਿੱਤਾ? ਮੈਨੂੰ ਸੀ ਮੈਨੂੰ ਵੀ ਇੱਕ ਵਾਰੀ ਸੱਤੇਵੀਰ ਦਾ ਫੋਨ ਆਇਆ, ਮੈਂ ਉਦੋਂ ਨਿਊਜ਼ੀਲੈਂਡ ਸੀ, ਤਾਂ ਮੈਨੂੰ ਸੱਤੇਵੀਰ ਦਾ ਫੋਨ ਆਇਆ ਕਿ ਆਹ ਗੀਤ ਮੈਂ ਲਿਖਿਆ ਹੈ ਅਤੇ ਮੈਨੂੰ ਬਹੁਤ ਚੰਗਾ ਲੱਗਾ, ਮੈਂ ਉਹ ਮੈਂ ਕਿਹਾ ਕਿ ਆਪਾਂ ਚਲੋ ਇਹਨੂੰ ਰਿਕਾਰਡ ਕਰਦੇ, ਮੇਰਾ ਦੋਸਤ ਗੁਰਮੋਹ ਉਹਨਾਂ ਦਾ ਕਾਫੀ ਫਿਲਮਾਂ 'ਚ ਮਿਊਜ਼ਿਕ ਕਰਦੇ ਨੇ ਹੈ ਨਾ, ਗੁਰਮੋਹ ਨੂੰ ਮੈਂ ਭੇਜਿਆ ਉਹਨਾਂ ਨੂੰ ਵੀ ਚੰਗਾ ਲੱਗਾ, ਸੋ ਅਸੀਂ ਗੀਤ ਉਹਦਾ ਮਿਊਜ਼ਿਕ ਕਰਾ ਲਿਆ, ਉਸ ਤੋਂ ਬਾਅਦ ਗੀਤ ਜਦੋਂ ਮਿਊਜ਼ਿਕ ਹੋ ਗਿਆ ਅਤੇ ਅਸੀਂ ਚਲ ਵੀਡੀਓ ਬਣਾ ਦਿੰਦੇ ਹਾਂ, ਵੀਡੀਓ ਮੇਰਾ ਦੋਸਤ ਉੱਥੇ ਸੰਦੀਪ ਆ, ਅਤੇ ਸੰਦੀਪ ਨੂੰ ਕਿਹਾ ਕਿ ਚੱਲ ਕੈਮਰੇ ਚੱਕੇ, ਅਸੀਂ ਉੱਦਾਂ ਹੀ ਨਿਕਲ ਗਏ, ਚਲੋ ਵੀਡੀਓ ਫਿਰ ਅਸੀਂ ਕੁਛ ਜਿਵੇਂ ਉਹਦੇ ਵਿੱਚ ਕੁਛ ਚੀਜ਼ਾਂ ਸਾਈਕੋਲੋਜੀਕਲੀ ਕਿੱਦਾਂ ਬੱਚੇ 'ਤੇ ਅਸਰ ਕਰਦਾ ਹੈ ਗੀਤ ਕਿਵੇਂ, ਉਹ ਜਸਟ ਉੱਦਾਂ ਅਸੀਂ ਵੀਡੀਓ ਬਣਾ ਲਈ, ਅਤੇ ਮੈਂ ਕੁਦਰਤੀ ਕਾਰਜ ਭਾਅ ਜੀ ਨੂੰ ਭੇਜੀ, ਕਾਰਜ ਭਾਅ ਜੀ ਨੇ ਅਮਰਿੰਦਰ ਭਾਅ ਜੀ ਨੂੰ ਦਿਖਾਈ, ਉਹਨਾਂ ਨੂੰ ਬਹੁਤ ਵਧੀਆ ਲੱਗੀ, ਅਤੇ ਭਾਅ ਜੀ ਕਹਿੰਦੇ ਨਹੀਂ ਇਹਨੂੰ ਆਪਾਂ ਇੱਦਾਂ ਨਹੀਂ ਕਰਨਾ, ਪਰ ਰਿਲੀਜ਼ ਕਰਦੇ ਹਾਂ ਇਹਨੂੰ ਪ੍ਰੋਪਰ, ਫਿਰ ਅਸੀਂ ਇੱਦਾਂ ਹੀ ਰਿਲੀਜ਼ ਕਰਤਾ, ਮੈਨੂੰ ਉਦੋਂ ਪਤਾ ਲੱਗਾ ਕਿ ਹਾਂਜੀ ਜੀ ਮਤਲਬ ਜਿਹੜੇ ਲੋਕ ਕਹਿੰਦੇ ਕਿ 15-20 ਲੱਖ 'ਚ ਗਾਣੇ ਬਣਦੇ, ਮੈਨੂੰ ਲੱਗਾ ਕਿ ਅੱਛਾ ਜੀ 50,000 'ਚ ਵੀ ਗਾਣਾ ਬਣ ਜਾਂਦਾ, ਅਤੇ ਇਹ ਵੀਡੀਓ ਨਿਊਜ਼ੀਲੈਂਡ 'ਚ ਸ਼ੂਟ ਹੋਈ ਸੀ ਅਤੇ ਪੂਰਾ ਕੌਨਸੈਪਟ ਵੀ ਤੁਸੀਂ ਹੀ ਡਿਜ਼ਾਈਨ ਕੀਤਾ ਸੀ? ਹਾਂਜੀ ਮਤਲਬ ਮੈਂ ਮੇਰੇ ਦੋਸਤ ਨੇ ਨਾਲ ਉਹਨਾਂ ਨੇ ਸਾਰਿਆਂ ਨੇ ਡਿਜ਼ਾਈਨ ਕੀਤਾ ਸੀਗਾ, ਕਿਉਂਕਿ ਮੈਂ ਥੀਏਟਰ ਵੀ ਕਰਦਾ ਨਾ, ਫਿਰ ਥੀਏਟਰੀਕਲੀ ਜੇ ਥੋੜ੍ਹਾ ਉਹਨੂੰ ਖੇਡਿਆ ਸੀਗਾ ਉਹ ਗੀਤ ਨੂੰ, ਸੋ ਇੱਦਾਂ ਹੀ ਬਸ ਹੌਲੀ ਜਿਹੀ ਕਰਤਾ, ਸੋ ਬਹੁਤ ਵਧੀਆ ਰਿਸਪੋਂਸ ਵੀ ਰਿਹਾ ਇਸ ਗੀਤ? ਹਾਂਜੀ ਬਹੁਤ ਸੋਹਣਾ ਸੀ, ਹਰ ਕਿਸੇ ਨੇ ਸ਼ੇਅਰ ਕੀਤਾ, ਹਰ ਕਿਸੇ ਨੂੰ ਚੰਗਾ ਲੱਗਾ, ਬਜ਼ੁਰਗਾਂ ਨੇ ਮਤਲਬ ਸਾਡੀ ਏਜ ਦੇ ਲੋਕਾਂ ਨੇ ਵੀ ਸੁਣਿਆ, ਮੈਨੂੰ ਵਧੀਆ ਲੱਗਾ। ਦੋ ਲਾਈਨਾਂ ਹੋ ਜਾਣ ਗੀਤਕਾਰੀਆਂ। ਗੱਲਾਂ ਤੱਤੀਆਂ ਮਿੱਤਰੋ ਕਹਿਣ ਲੱਗੇ ਕਿਤੇ ਆਪਣੇ ਨਾਲ ਹੀ ਖੈਣ ਲੱਗੇ, ਜੇਕਰ ਚੁਭਣ ਤਾਂ ਜਾਚਕ ਹਾਂ ਮਾਫੀਆਂ ਦੇ ਜੀ ਹਾਂਜੀ ਮਾਫੀਆਂ ਦੇ, ਪਰ ਸਾਨੂੰ ਮਾਣ ਹੈ ਸੱਚੀਆਂ ਸੁੱਚੀਆਂ ਨੇ, ਕਲਮਾਂ ਫੜੀਆਂ ਤੇ ਲਿਖਣ ਜਵਾਕ ਬਹਿ ਗਏ
ਗੀਤਕਾਰੀਆਂ ਹੋ ਗਈਆਂ ਲੁੱਚੀਆਂ ਨੇ। ਬਹੁਤ ਖੂਬ। ਇਹ ਗੀਤ ਤੋਂ ਬਾਅਦ ਨਾ ਇੱਕ ਬੜੀ ਖੂਬਸੂਰਤ ਗੱਲ ਸੀ, ਮੈਨੂੰ ਨਾ ਕਈ 18-18, 20-20 ਸਾਲਾਂ ਦੇ ਮੁੰਡਿਆਂ ਦੇ ਮੈਸੇਜ ਆਏ, ਯਾਰ ਅਸੀਂ ਮਤਲਬ ਇੱਦਾਂ ਸਾਨੂੰ ਜਵਾਕ ਕਿਹਾ ਤੁਸੀਂ ਕੀ ਮਤਲਬ। ਮੈਂ ਕਲੀਅਰ ਕੀਤਾ, ਮੈਂ ਕਿਹਾ ਯਾਰ ਜਵਾਕ ਉਹ ਨਹੀਂ ਹੁੰਦਾ ਕਿ ਜੇ ਤੁਸੀਂ ਛੋਟੀ ਉਮਰ 'ਚ ਲਿਖ ਰਹੇ ਹੋ, ਇੱਦਾਂ ਦੇ ਮਤਲਬ ਬਹੁਤ ਛੋਟੀ ਉਮਰ ਵਾਲੇ ਰਾਈਟਰ ਹੋਏ ਜਿਹੜੇ ਕਿੱਡੇ ਸੋਹਣਾ ਲਿਖਦੇ ਰਹੇ। ਮੈਂ ਕਿਹਾ ਉਹ ਨਹੀਂ, ਮੈਂ ਕਿਹਾ ਜਿਹਨੇ ਲਿਖਿਆ ਉੱਦਾਂ ਦਾ ਉਹ ਜਵਾਕ ਹੈ, ਸਮਝ ਤੋਂ ਜਿਹੜੇ ਨਿਆਣੇ ਨੇ ਉਹ ਉੱਦਾਂ ਦੇ, ਤੁਹਾਨੂੰ ਨਹੀਂ ਕਿਸੇ ਨੇ ਕੁਛ ਕਿਹਾ। ਸੋ ਮੈਨੂੰ ਲੱਗਦਾ ਕਿ ਗੀਤਾਂ ਨੂੰ ਸਮਝ ਲੈਣਾ ਚਾਹੀਦਾ ਪਹਿਲਾਂ, ਫਿਰ ਆਪਾਂ ਅੱਗੇ ਉਹਦੇ ਬਾਰੇ ਆਰਗਿਊ ਕਰਨਾ ਚਾਹੀਦਾ। ਜਿੱਦਾਂ ਮੈਂ ਬਿਗਨਿੰਗ ਦੇ ਵਿੱਚ ਹੀ ਕਿਹਾ ਸੀ ਕਿ ਤੁਹਾਡੇ ਗੀਤਾਂ ਦੀ ਸਿਲੈਕਸ਼ਨ ਆ ਜਿਹੜੀ, ਮੈਨੂੰ ਲੱਗਦਾ ਨਹੀਂ ਕਿ ਉਹ ਕਮਰਸ਼ੀਅਲ ਹੁੰਦੀ ਆ, ਬਹੁਤ ਹੀ ਸੋਹਣੇ ਠਹਿਰਾਵ, ਚੰਗੀ ਸ਼ਬਦਾਵਲੀ ਵਾਲੇ ਗੀਤ। ਸ਼ਾਇਦ ਇਹਦਾ ਇੱਕ ਕਾਰਨ ਇਹ ਵੀ ਹੈ ਕਿ ਤੁਸੀਂ ਖੁਦ ਵੀ ਬਹੁਤ ਕਿਤਾਬਾਂ ਪੜ੍ਹਦੇ ਹੋ। ਹਾਂਜੀ, ਮਤਲਬ ਸ਼ੁਰੂ ਤੋਂ ਪੜ੍ਹਨ ਦਾ ਸ਼ੌਂਕ ਆ, ਜਿਵੇਂ ਜਦੋਂ ਵੀ ਟਰੈਵਲ ਕਰਨਾ ਹਮੇਸ਼ਾ ਕਿਤਾਬ ਜ਼ਰੂਰ ਨਾਲ ਹੁੰਦੀ, ਸੋ ਕਿਤਾਬ ਦਾ ਸਾਥ ਹਮੇਸ਼ਾ ਰੱਖਿਆ ਨਾਲ। ਵੈਸੇ ਵੀ ਜਦੋਂ ਪੜ੍ਹੀਏ ਤਾਂ ਥੋੜ੍ਹਾ ਆਪ ਨੂੰ ਵੀ ਕੁਝ ਵੋਕੈਬਲਰੀ ਨਵੀਂ ਮਿਲਦੀ ਆ, ਕੁਛ ਚੀਜ਼ਾਂ ਇੱਦਾਂ ਦੀਆਂ ਮਿਲ ਜਾਂਦੀਆਂ ਕਿ ਜਿਹੜਾ ਬੰਦਾ ਕਿਤੇ ਯੂਜ਼ ਕਰ ਸਕਦਾ, ਕਿਸੇ ਨੂੰ ਸੁਣਾ ਸਕਦੇ ਹਾਂ। ਸੋ ਲਾਈਵ ਲਈ ਬਹੁਤ ਵਧੀਆ ਹੁੰਦਾ। ਪਹਿਲੀ ਫਿਲਮ ਸੀ ਸਰਵਣ, ਜਿਹਦੇ ਵਿੱਚ ਤੁਹਾਡਾ ਗੀਤ ਆਇਆ ਸੀ ਰਾਜਾ। ਹਰਮਨਜੀਤ ਰਾਣੀ ਤੱਤ ਦੇ ਜਿਹੜੇ ਲਿਖਾਰੀ ਨੇ, ਉਹਨਾਂ ਨੇ ਗੀਤ ਨੂੰ ਲਿਖਿਆ ਸੀ। ਸੋ ਇੱਕ ਫਿਲਮ ਲਈ ਗਾਉਣਾ ਜਾਂ ਫਿਰ ਇੱਕ ਸਿੰਗਲ ਕਰਨਾ, ਐਲਬਮ ਲਈ ਗਾਉਣਾ, ਕਿੰਨਾ ਕੁ ਡਿਫਰੈਂਸ ਸੀ? ਡਿਫਰੈਂਸ ਇਹ ਸੀ ਬੇਸਿਕਲੀ, ਗੀਤ ਜਿਹੜਾ ਸੀ ਮੈਂ ਆਪਣੇ ਬ੍ਰਦਰ ਨੂੰ ਛੋਟੇ ਨੂੰ ਡੈਡੀਕੇਟ ਕੀਤਾ ਸੀ। ਐਂਡ ਮੈਂ ਇੱਦਾਂ ਅਸੀਂ ਬੈਠੇ ਸੀ, ਇੱਦਾਂ ਜਦੋਂ ਫਿਲਮ ਦਾ ਐਡਿਟ ਚੱਲ ਰਿਹਾ ਸੀ ਉੱਥੇ ਤੋਂ ਬੈਠੇ ਸੀ, ਅਤੇ ਭਾਅ ਜੀ ਨੂੰ ਬਹੁਤ ਪਸੰਦ ਆਇਆ ਗੀਤ। ਭਾਅ ਜੀ ਕਹਿੰਦੇ ਕਿ ਆਪਾਂ ਇਹਨੂੰ ਫਿਲਮ ਦੇ ਵਿੱਚ ਕੁਦਰਤੀ ਉੱਦਾਂ ਦਾ ਹੀ ਸੀਨ ਸੀਗਾ, ਅਤੇ ਉੱਥੇ ਫਿਰ ਇਸ ਕਰਕੇ ਉਹਨੇ ਹੋ ਗਿਆ ਉਦੋਂ। ਫਿਰ ਉਹ ਤੋਂ ਬਾਅਦ ਠੀਕ ਲੱਗਾ ਉਹਨਾਂ ਨੂੰ ਕਿ ਠੀਕ ਗਾਉਂਦਾ ਮੁੰਡਾ, ਇਸ ਕਰਕੇ ਉਹਨਾਂ ਨੇ ਫਿਰ। ਮੈਂ ਅੱਗੇ ਹੀ ਪੁੱਛਣ ਲੱਗੀ ਸੀ ਕਿ ਇਸ ਗਾਣੇ ਦੇ ਨਾਲ ਤੁਹਾਡੀਆਂ ਕੁਝ ਜਜ਼ਬਾਤ ਜੁੜੇ ਹੋਣਗੇ। ਹਾਂਜੀ, ਤੁਹਾਡੇ ਛੋਟੇ ਭਰਾ ਜਿਹੜੇ ਇਸ ਵੇਲੇ ਦੁਨੀਆ ਦੇ ਵਿੱਚ ਨਹੀਂ ਰਹੇ ਹੈਗੇ, ਉਹਨਾਂ ਦੇ ਲਈ ਤੁਸੀਂ ਇਹ ਗੀਤ ਕੀਤਾ ਸੀ? ਹਾਂਜੀ ਹਾਂਜੀ, ਉਹਨਾਂ ਲਈ, ਕਿਉਂਕਿ ਉਸ ਸਮੇਂ ਇਹ ਸਭ ਕੁਝ ਹੋਇਆ ਸੀ, ਅਤੇ ਮੇਰੀ ਕੁਦਰਤੀ ਹਰਮਨਾ ਗੱਲ ਹੋਈ ਸੀ। ਹਰਮਨਾ ਮੈਂ ਸ਼ੇਅਰ ਕੀਤੀ ਕਿ ਕਿਵੇਂ ਮਹਿਸੂਸ ਕਰਦਾ ਮੈਂ ਕਿਵੇਂ, ਫਿਰ ਉਸਨੇ ਉਹ ਉੱਤੇ ਗੀਤ ਲਿਖਿਆ, ਫਿਰ ਉਹ ਗੀਤਾਂ ਦੇ ਜ਼ਰੀਏ ਸਾਡੇ ਨਾਲ ਅੱਜ ਵੀ। ਸੋ ਮੈਨੂੰ ਚੰਗਾ ਲੱਗਾ ਕਿ ਉਹ ਗੀਤ ਇਸ ਲੈਵਲ 'ਤੇ ਰਿਲੀਜ਼ ਹੋਇਆ, ਸਭ ਨੇ ਸੁਣਿਆ। ਅਮਰਿੰਦਰ ਗਿੱਲ ਤੁਹਾਡੀ ਇੰਸਪੀਰੇਸ਼ਨ ਨੇ, ਐਂਡ ਉਹਨਾਂ ਦੀ ਇੰਸਪੀਰੇਸ਼ਨ ਕਹਿ ਕੇ ਉਹਨਾਂ ਨੂੰ ਮੈਨੂੰ ਲੱਗਦਾ ਤੁਸੀਂ ਉਹਨਾਂ ਦਾ ਮਾਣ ਵੀ ਵਧਾਇਆ। ਉਸ ਤੋਂ ਬਾਅਦ ਤੁਸੀਂ ਜੋ ਇੰਡਸਟਰੀ ਦੇ ਵਿੱਚ ਕੰਮ ਕੀਤਾ ਉਹ ਕਾਬਿਲੇ ਤਾਰੀਫ ਹੈ। ਐਂਡ ਨੈਕਸਟ ਤੁਸੀਂ ਕੀ ਲੈ ਕੇ ਆ ਰਹੇ ਹੋ ਹੁਣ? ਮੈਂ ਜੀ ਬਸ ਇੱਕ ਦੋ ਗੀਤ ਤਾਂ ਕਾਫੀ ਹੋਏ ਪਏ ਨੇ, ਬਟ ਇਹ ਆ ਕਿ ਜਿਵੇਂ ਹੁੰਦਾ ਨਾ ਕਿ ਕਰਨਾ ਕਿਹੜਾ। ਹੁਣ ਇੱਕ ਗੀਤ ਮੈਂ ਜੂਨ ਦੇ ਵਿੱਚ ਹੁਣ ਸ਼ੂਟ ਕਰਨ ਜਾਣਾ ਸੀ, ਐਂਡ ਫਿਰ ਮੂਵੀਜ਼ ਦੇ ਵਿੱਚ ਆ ਰਹੇ ਆ ਦੋ ਤਿੰਨ ਗੀਤ। ਭਲਵਾਨ ਸਿੰਘ ਵਿੱਚ ਆ ਰਿਹਾ, 8 ਸਤੰਬਰ ਨੂੰ ਰਿਲੀਜ਼ ਹੋ ਰਹੀ ਆ। ਵੇਖ ਬਰਾਤਾਂ ਚੱਲੀਆਂ, 28 ਜੁਲਾਈ ਨੂੰ ਰਿਲੀਜ਼ ਹੋ ਰਹੀ ਆ, ਉਹਦੇ ਵਿੱਚ ਗੀਤ ਨੇ। ਸੋ ਲੱਗੇ ਹੋਏ ਹਾਂ ਅਤੇ ਲੱਗੇ ਰਹਾਂਗੇ। ਸੋ ਹੁਣ ਨੈਕਸਟ ਫਿਲਮਾਂ ਵਾਲੇ ਗੀਤ ਅਸੀਂ ਤੁਹਾਡੇ ਸੁਣਾਂਗੇ, ਹੈ ਨਾ? ਫਿਲਮਾਂ 'ਚ ਸੁਣਿਓ ਜੀ, ਬਹੁਤ ਖੂਬ। ਅੱਛਾ, ਜਦੋਂ ਤੁਹਾਡੇ ਕੋਲ ਵਿਹਲਾ ਟਾਈਮ ਹੁੰਦਾ ਹੈ, ਹਰ ਬੰਦੇ ਦੇ ਇੱਕ ਆਪਣੇ ਸ਼ੌਂਕ ਹੁੰਦੇ ਨੇ, ਹਾਂਜੀ, ਵਿਹਲੇ ਟਾਈਮ ਦੇ ਵਿੱਚ ਕੀ ਕਰਦੇ ਹੋ ਤੁਸੀਂ? ਵਿਹਲੇ ਟਾਈਮ 'ਚ ਜਾਂ ਤਾਂ ਮੈਂ ਪੜ੍ਹਨ ਲੱਗ ਪੈਂਦਾ, ਬਹੁਤਾ ਟਾਈਮ ਮੈਂ ਕਾਫੀ ਪੀਣ ਦਾ ਬਹੁਤ ਸ਼ੌਕੀਨ ਹਾਂ, ਅਤੇ ਮੈਨੂੰ ਇਹ ਹੁੰਦਾ, ਮੈਨੂੰ ਮੇਰੇ ਦੋਸਤ ਆਉਂਦੇ ਨੇ ਤੇਰਾ ਬਲੈਕ ਪ੍ਰੈਸ਼ਰ ਵਧਣਾ ਸ਼ੁਰੂ ਹੋਏ ਨਾ, ਮੈਂ ਬਲੈਕ ਕਾਫੀ ਬਹੁਤ ਪੀਂਦਾ। ਇਸ ਇੰਟਰਵਿਊ ਤੋਂ ਬਾਅਦ ਕਾਫੀ ਪੱਕੀ ਹੈ। ਅਤੇ ਉਹ ਕਾਫੀ ਪੀਂਦੇ ਫਿਰ ਪੜ੍ਹਨਾ, ਜਾਂ ਕਈ ਵਾਰੀ ਮੈਨੂੰ ਹੁੰਦਾ ਸ਼ੌਂਕ ਕਿ ਮੈਂ ਫੋਨ ਲਾ ਲੈਣਾ ਆਪਣੇ ਪੁਰਾਣੇ ਯਾਰਾਂ ਬੇਲੀਆਂ ਨੂੰ, ਜਿਹੜੇ ਕਈ ਕਾਫੀ ਹੁਣ, ਕਿਉਂਕਿ ਜਦੋਂ ਦੇ ਕਾਲਜ ਤੋਂ ਨਿਕਲੇ ਹਾਂ, ਕੋਈ ਕੈਨੇਡਾ ਚਲ ਗਿਆ, ਕੋਈ ਅੰਮ੍ਰਿਤਸਰ ਆ, ਕੋਈ ਆਪਣੇ ਪਿੰਡ ਆ, ਕੋਈ ਕਿਤੇ, ਫਿਰ ਸਾਰੇ ਵੱਖੋ ਵੱਖਰੇ ਜੇ ਹੋਏ ਪਏ ਆ, ਫਿਰ ਫੋਨ ਫਾਨ ਲਾ ਲੈਣਾ। ਐਂਡ ਜਾਂ ਸਭ ਤੋਂ ਮੈਨੂੰ ਵਧੀਆ ਲੱਗਦਾ ਰਨਿੰਗ ਕਰਨ ਲੱਗ ਪੈਣਾ ਉਹਨਾਂ। ਇਸ ਇੰਡਸਟਰੀ ਦੇ ਵਿੱਚ ਕੰਪੀਟੀਸ਼ਨ ਵੀ ਬਹੁਤ ਹੈ, ਇਸ ਇੰਡਸਟਰੀ ਦੇ ਵਿੱਚ ਗਾਇਕਾਂ ਦੀ ਵੀ ਬਹੁਤ ਭੀੜ ਹੈ, ਗੀਤਕਾਰਾਂ ਦੀ ਵੀ ਬਹੁਤ ਭੀੜ ਹੈ, ਹਰ ਬੰਦਾ ਰੋਟੀ ਦੇ ਆਪਣੇ ਜੁਗਾੜ ਦੇ ਵਿੱਚ ਲੱਗਿਆ ਹੋਇਆ, ਹੈ ਨਾ? ਸੋ ਤੁਹਾਨੂੰ ਕੀ ਲੱਗਦਾ ਕਿ ਇਸ ਭੀੜ ਦੇ ਵਿੱਚ ਆਪਣੇ ਆਪ ਨੂੰ ਇਸਟੈਬਲਿਸ਼ ਕਰਨ ਦੇ ਲਈ ਤੁਹਾਨੂੰ ਕਿੰਨਾ ਕੁ ਸੰਘਰਸ਼ ਜਾਂ ਕਿਹੜੇ ਔਖੇ ਸੌਖੇ ਰਾਹਾਂ ਤੋਂ ਦੀ ਲੰਘ ਕੇ ਤੁਸੀਂ ਆਏ ਹੋ? ਵੈਸੇ ਤੁਸੀਂ ਲੱਕੀ ਹੋ ਕਿ ਤੁਹਾਨੂੰ ਬੜੀ ਵਧੀਆ ਟੀਮ ਦੇ ਨਾਲ ਕੰਮ ਕਰਨ ਲਈ ਮਿਲਿਆ ਹੁਣ ਤੱਕ। ਹਾਂਜੀ, ਮੈਨੂੰ ਲੱਗਦਾ ਕਿ ਜਿਵੇਂ ਤੁਸੀਂ ਗੱਲ ਕੀਤੀ ਕਿ ਸੰਘਰਸ਼, ਇਹ ਚੀਜ਼ਾਂ, ਚਲੋ ਕੁਦਰਤੀ ਪਰਮਾਤਮਾ ਦਾ ਇੰਨਾ ਸ਼ੁਕਰ ਰਿਹਾ ਕਿ ਸਾਰੇ ਵਧੀਆ ਲੋਕਾਂ ਨਾਲ ਜੁੜੇ ਹੋਏ ਹਾਂ, ਸਾਰੇ ਚੰਗਾ, ਮਤਲਬ ਜਿੰਨੇ ਵੀ ਲੋਕ ਨਾਲ ਨੇ ਉਹ ਸਭ ਪਿਆਰ ਕਰਦੇ ਨੇ। ਮੈਨੂੰ ਕੋਈ ਇਹ ਨਹੀਂ ਕਹਿੰਦਾ ਕਿ ਹਾਂ ਵੀ ਤੂੰ ਆਹ ਕਰ ਆਹ ਨਾ ਕਰ, ਸਾਰੇ ਇਨਕਰੇਜ ਕਰਦੇ ਨੇ ਜਦੋਂ ਕੋਈ ਕੰਮ ਕਰੀਏ ਚੰਗਾ ਸਭ। ਸੋ ਮੈਨੂੰ ਲੱਗਦਾ ਨਹੀਂ ਕਿ ਜਦੋਂ ਤੁਸੀਂ ਕੋਈ ਚੀਜ਼ ਨੂੰ ਠਾਣ ਲਓ ਕਿ ਮੈਂ ਯਾਰ ਚੰਗਾ ਹੀ ਕਰਨਾ ਵਾਂ, ਅਤੇ ਮੈਨੂੰ ਫਿਰ ਉੱਦਾਂ ਦੇ ਗੀਤ ਗਾਉਣ ਦੀ ਲੋੜ ਆ, ਕਿਉਂਕਿ ਮੈਂ ਉੱਦਾਂ ਦਾ ਹੀ ਗਾਉਣਾ ਜਿੱਦਾਂ ਦਾ ਮੇਰਾ ਜੀ ਕਰਦਾ। ਜਦੋਂ ਉਹ ਗਾਉਣ ਨੂੰ ਜੀ ਕਰੂ ਉਹ ਵੀ ਗਾ ਦਾਂਗੇ, ਪਰ ਫਿਲਹਾਲ ਕੋਈ ਜੀ ਨਹੀਂ, ਅਜੇ ਠੀਕ ਆ, ਸੈਂਸ ਅਜੇ ਠੀਕ ਆ।
newsnumber.com ਦੇ ਬਹੁਤ ਸਾਰੇ ਦਰਸ਼ਕ ਤੁਹਾਨੂੰ ਵੇਖ ਰਹੇ ਹੋਣਗੇ, ਉਹਨਾਂ ਦੇ ਲਈ ਵੀ ਅਸੀਂ ਇੱਕ ਤੁਹਾਡਾ ਸੁਨੇਹਾ ਚਾਹਾਂਗੇ, ਪਰ ਉਸ ਤੋਂ ਪਹਿਲਾਂ ਮੈਂ ਚਾਹੂੰਗੀ ਕਿ ਇੰਡਸਟਰੀ ਦੇ ਜਿਹੜੇ ਤੁਹਾਡੇ ਸਾਥੀ ਭੈਣ ਭਰਾ ਇਸ ਵੇਲੇ ਕੰਮ ਕਰ ਰਹੇ ਨੇ, ਉਹਨਾਂ ਦੇ ਲਈ ਅਗਰ ਤੁਸੀਂ ਕੁਝ ਕਹਿਣਾ ਹੋਵੇ newsnumber.com ਦੇ ਰਾਹੀਂ ਤਾਂ ਕੀ ਹੋਣਗੀ ਉਹ ਗੱਲਾਂ? ਮੈਂ ਉਹ ਕਹਿਣਾ ਚਾਹੂੰਗਾ ਕਿ ਮੈਂ ਹਮੇਸ਼ਾ ਕਈ ਵਾਰੀ ਫੇਸਬੁੱਕ 'ਤੇ ਕਈ ਵਾਰੀ ਲਿਖ ਦਿੰਦਾ ਹੁੰਦਾ ਜੋ ਮੇਰੇ ਦਿਮਾਗ 'ਚ ਆਵੇ, ਮੈਨੂੰ ਨਾ ਕਾਫੀ ਮਤਲਬ ਸ਼ਰਾਬ ਦੇ ਗਾਣੇ ਜਾਂ ਮੈਨੂੰ ਮੈਂ ਨਹੀਂ ਕਹਿੰਦਾ ਕਿ ਨਾ ਗਾਓ, ਕਿਉਂਕਿ ਇੱਕ ਜੇ ਆਪਾਂ ਇੰਟਰਟੇਨਮੈਂਟ ਦੀ ਗੱਲ ਕਰਦੇ ਠੀਕ ਹੈਗਾ, ਕਿਉਂਕਿ ਮਾਨ ਸਾਹਿਬ ਨੇ ਵੀ ਗਾਏ, ਸਾਰਿਆਂ ਨੇ ਗਾਏ, ਪਰ ਜਦੋਂ ਤੁਸੀਂ ਐਕਸੈਸ 'ਚ ਕਿਸੇ ਚੀਜ਼ ਨੂੰ ਕਰਨ ਲੱਗ ਪੋਗੇ, ਮੈਂ ਅਕਸਰ ਹੀ ਵੇਖਦਾ ਹੁੰਦਾ ਕਿ ਕਈ ਬੱਚੇ ਵੀ ਉੱਦਾਂ ਦੇ ਗੀਤ ਗਾਉਣੇ, ਕਿਉਂਕਿ ਹਾਰਵਰਡ ਯੂਨੀਵਰਸਿਟੀ ਦੀ ਇੱਕ ਰਿਸਰਚ ਸੀਗੀ ਕਿ ਅਮੈਰੀਕਾ ਦੇ ਵਿੱਚ ਮਤਲਬ ਟੀਨੇਜਰ ਦੇ ਵਿੱਚ ਕਾਫੀ ਚੇਂਜ ਆਇਆ, ਕਾਫੀ ਉਹਨਾਂ ਦੇ ਸੁਭਾਅ ਦੇ ਵਿੱਚ ਚੇਂਜ ਆਇਆ ਜਿਹੜਾ ਕਿ ਮਾੜਾ ਸੀ ਉਹਨਾਂ ਲਈ। ਜਦੋਂ ਉਹਨਾਂ ਨੇ ਰਿਸਰਚ ਕੀਤੀ ਤਾਂ ਉਹਦਾ ਜਿਹੜਾ ਸਿੱਟਾ ਨਿਕਲਿਆ ਕਿ ਜਿਹੜੇ ਉੱਥੋਂ ਦੇ ਕਲਾਕਾਰ ਨੇ ਉਹਨਾਂ ਦਾ ਕਸੂਰ ਨਿਕਲਿਆ, ਕਿਉਂਕਿ ਸਾਈਕੋਲੋਜੀਕਲੀ ਗੀਤ ਜਿਹੜਾ ਵਾ ਉਹ ਤੁਹਾਡੇ 'ਤੇ ਅਸਰ ਕਰਦਾ ਵਾ। ਸੋ ਮੈਂ ਉਹ ਕਹਿਣਾ ਕਿ ਇਹ ਸੋਚ ਲੈਣਾ ਚਾਹੀਦਾ ਵਾ ਕਿ ਗੀਤ ਸਾਡੇ 'ਤੇ ਅਸਰ ਕਰਦੇ ਨੇ, ਕਿਉਂਕਿ ਜੇ ਬਾਬੇ ਨਾਨਕ ਨੇ ਬਾਣੀ ਨੂੰ ਰਾਗਾਂ 'ਚ ਰਚਿਆ ਸੀ ਅਤੇ ਅੱਜ ਅਸੀਂ ਬਾਣੀ, ਸਾਨੂੰ ਉਹ ਸ਼ਬਦ ਜ਼ਿਆਦਾ ਚੇਤੇ ਨੇ ਜਿਹੜੇ ਸ਼ਬਦ ਗਾਏ ਜਾਂਦੇ ਨੇ, ਬਹੁਤੇ ਜਿਹੜੇ ਆਮ ਲੋਕ ਜਿਹੜੇ ਨਹੀਂ ਬਾਣੀ ਨੂੰ ਪੜ੍ਹਦੇ ਉਹਨਾਂ ਨੂੰ ਉਹ ਸ਼ਬਦ ਚੇਤਾ ਨੇ ਜਿਹੜੇ ਗਾਏ ਜਾਂਦੇ ਨੇ। ਸੋ ਮੈਨੂੰ ਲੱਗਦਾ ਕਿ ਮਿਊਜ਼ਿਕ ਬਹੁਤ ਵੱਡੀ ਚੀਜ਼ ਆ, ਸੋ ਉਹਨੂੰ ਉਸੇ ਤਰੀਕੇ ਨਾਲ ਹੀ ਲਿਆ ਜਾਵੇ, ਇਹਦਾ ਕੋਈ ਗਲਤ ਫਾਇਦਾ ਨਾ ਲਿਆ ਜਾਵੇ। ਆਪਣੇ ਆਪ ਨੂੰ ਪਹਿਲਾਂ ਆਪ ਸੁਣ ਲੈਣ, ਆਪਣੇ ਘਰੇ ਸੁਣਾ ਲੈਣ, ਜੇ ਚੰਗਾ ਲੱਗਦਾ ਫਿਰ ਹੀ ਕਰਨ। ਕਹਿੰਦੇ ਨੇ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਅਤੇ ਦੂਸਰਾ ਹੱਥ ਸਾਡੇ ਸਰੋਤੇ ਨੇ, ਇੱਕ ਹੱਥ ਸਾਡਾ ਕਲਾਕਾਰ ਭਾਈਚਾਰਾ ਆ, ਅਤੇ ਸਰੋਤਿਆਂ ਦੇ ਲਈ ਕੀ ਤੁਸੀਂ ਦਰਸ਼ਕਾਂ ਦੇ ਲਈ ਮੈਸੇਜ ਦੇਣਾ ਚਾਹੋਗੇ? ਮੈਸੇਜ ਤਾਂ ਕੋਈ ਨਹੀਂ, ਬਸ ਇੱਕ ਅਪੀਲ ਹੀ ਕਰਦੇ ਹੋ? ਨਹੀਂ ਨਹੀਂ, ਅਪੀਲ ਵੀ ਨਹੀਂ ਆ ਕਿ ਮਤਲਬ ਮੈਂ ਆਪਣੀ ਸੋਚ ਜੀ ਆ ਕਿ ਚੰਗਾ ਸੁਣੋ, ਕਿਉਂਕਿ ਜੇ ਤੁਸੀਂ ਚੰਗਾ ਸੁਣੋਗੇ ਤਾਂ ਤੁਹਾਡੇ ਬੱਚਿਆਂ ਤੱਕ, ਤੁਹਾਡੇ ਅੱਗੋਂ ਆਉਣ ਵਾਲੀ ਪੀੜ੍ਹੀ ਤੱਕ ਚੰਗਾ ਪਹੁੰਚੂਗਾ, ਕਿਉਂਕਿ ਸਾਡਾ ਜਿਹੜਾ ਕਲਚਰ ਆ ਉਹ ਮਧਾਣੀਆਂ 'ਚ, ਜਸਵੰਤ ਜੱਫਾ ਸਾਹਿਬ ਕਹਿੰਦੇ ਸਾਡਾ ਕਲਚਰ ਮਧਾਣੀਆਂ 'ਚ ਤੂੰਬੀਆਂ 'ਚ ਨਹੀਂ ਆ, ਸਾਡਾ ਕਲਚਰ ਸਿਰਾਂ 'ਚ। ਸੋ ਪਹਿਲਾਂ ਸਿਰ ਜਿਹੜੇ ਆ ਉਹ ਦਿਮਾਗ ਜਿਹੜੇ ਉਹ ਸੈਟਲ ਹੋਣੇ ਚਾਹੀਦੇ। ਸੋ ਇਹੋ ਹੀ ਆ ਕਿ ਬਸ ਮਤਲਬ ਤੁਸੀਂ, ਮਤਲਬ ਮੈਂ ਅਕਸਰ ਹੀ ਵੇਖਦਾ ਹੁੰਦਾ ਕਿਉਂਕਿ ਸਾਰੇ ਐਕਟਿਵ ਰਹਿੰਦੇ ਆ, ਕਿ ਜਦੋਂ ਕੋਈ ਮਾੜਾ ਗੀਤ ਆਉਂਦਾ ਉਹਨੂੰ ਵੀ ਉਨੀਆਂ ਗਾਲਾਂ ਪੈਂਦੀਆਂ, ਜੇ ਕੋਈ ਚੰਗਾ ਗੀਤ ਆਉਂਦਾ ਵਾ ਉਹਨੂੰ ਕੋਈ ਰਿਸਪੋਂਸ ਨਹੀਂ ਮਿਲਦਾ, ਸੋ ਗਾਲਾਂ ਵਾਲਾ ਚੱਲ ਜਾਂਦਾ। ਸੋ ਪਲੀਜ਼ ਜਿਹੜਾ ਵਿਚਾਰਾ ਚੰਗਾ ਕੰਮ ਕਰ ਰਿਹਾ ਉਹਨੂੰ ਅੱਗੇ ਤੋਰੋ, ਮਾੜੇ ਨੂੰ ਅਸੀਂ ਮਾੜਾ ਮਾੜਾ ਕਹਿ ਕੇ ਪ੍ਰਮੋਟ ਉਹਨੂੰ ਪ੍ਰਮੋਟ ਕਰ ਦਿੰਦੇ। ਹਾਂਜੀ ਹਾਂਜੀ, ਅਤੇ ਇਸ ਤੋਂ ਪਹਿਲਾਂ ਕਿ ਅਸੀਂ ਤੁਹਾਡੇ ਤੋਂ ਵਿਦਾ ਲਈਏ, ਤੁਹਾਡਾ ਇੱਕ ਗੀਤ ਹਰਮਨਜੀਤ ਦਾ ਲਿਖਿਆ ਹੋਇਆ ਚੰਨਵੇ, ਹਾਂਜੀ, ਉਹਦੀਆਂ ਦੋ ਲਾਈਨਾਂ ਸਾਨੂੰ ਜ਼ਰੂਰ ਸੁਣਾ ਦਿਓ। ਫੁੱਲਾਂ ਵਾਲੇ ਪਾਣੀ ਵਿੱਚ ਤੈਰਦੇ ਨੇ ਖੁਆਬ ਚੰਨਵੇ, ਤੇਰੀ ਇੱਕ ਉੱਤੇ ਵਸਦਾ ਸਾਡਾ ਨਿੱਕਾ ਜਿਹਾ ਪੰਜਾਬ ਚੰਨਵੇ, ਮੱਥੇ 'ਤੇ ਸਜਾਵਾਂ ਤੈਨੂੰ ਮੇਰੇ ਕੋਹੀ ਨੂਰ ਵੇ, ਹਵਾ ਵਿੱਚ ਉੱਡੇ ਕੁੜੀ ਬਾਜਰੇ ਦਾ ਬੂਰ ਵੇ, ਜ਼ਿੰਦਗੀ ਜੇ ਆਉਣਾ ਵੇ ਮੈਂ ਤੇਰੇ ਕੋਲੋਂ ਸਿੱਖਦੀ, ਊੜੇ ਐੜੇ ਵਾਂਗੂੰ ਤੈਨੂੰ ਫੱਟੀ ਉੱਤੇ ਲਿਖਦੀ, ਵੇ ਗੱਲਾਂ ਤੋਂ ਫਕੀਰ ਲੱਗਦੈ ਪਰ ਪੱਗ ਤੋਂ ਨਵਾਬ ਚੰਨਵੇ, ਤੇਰੀ ਹਿੱਕ ਉੱਤੇ ਵਸਦਾ ਸਾਡਾ ਨਿੱਕਾ ਜਿਹਾ ਪੰਜਾਬ ਚੰਨਵੇ। ਥੈਂਕ ਯੂ, ਬਹੁਤ ਸੋਹਣਾ ਅਤੇ ਬਹੁਤ ਹੀ ਪਿਆਰੀ ਅਤੇ ਰੂਹਦਾਰੀਆਂ ਭਰੀ ਆਵਾਜ਼ ਹੈ ਤੁਹਾਡੀ, ਅਤੇ ਚਾਹਾਂਗੇ ਕਿ ਇਸ ਇੰਡਸਟਰੀ ਦੇ ਵਿੱਚ ਤੁਸੀਂ ਬਹੁਤ ਦੂਰ ਤੱਕ ਬਹੁਤ ਲੰਮਾ ਪੈਂਡਾ ਤੈਅ ਕਰੋ, ਅਤੇ ਜਿਵੇਂ ਹੁਣ ਤੱਕ ਤੁਸੀਂ ਚੰਗੇ ਗੀਤਾਂ ਨੂੰ ਪਹਿਲ ਦਿੱਤੀ ਹੈ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਤੁਸੀਂ ਸਾਡੇ ਸੁਣਨ ਲਾਇਕ ਗੀਤ ਹੀ ਸਾਡੇ ਸਾਹਮਣੇ ਪਰੋਸੋ। ਸੋ ਗੁਰਸ਼ਬਦ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। newsnumber.com ਨੂੰ ਆਪਣਾ ਟਾਈਮ ਦੇਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ। ਦੋਸਤੋ, ਇਹ ਸਨ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਇੱਕ ਨੌਜਵਾਨ ਗਾਇਕ, ਜਿਨ੍ਹਾਂ ਨੇ ਸਾਡੇ ਨਾਲ ਆਪਣੇ ਗਾਇਕੀ ਦੇ ਸਫ਼ਰ ਦੀਆਂ ਗੱਲਾਂ ਅਤੇ ਅੱਜ ਕੱਲ੍ਹ ਇੰਡਸਟਰੀ ਦੇ ਮਾਹੌਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ। ਅਗਲੀ ਵਾਰ ਇੱਕ ਨਵੀਂ ਸ਼ਖਸੀਅਤ ਦੇ ਨਾਲ, ਨਵੀਂ ਹਸਤੀ ਦੇ ਨਾਲ ਤੁਹਾਨੂੰ ਫਿਰ ਰੂਬਰੂ ਕਰਵਾਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਮਿਹਰਬਾਨੀ।